बजुर्ग बैठे है, साड़ियाँ मातावान बैठी हैं, अपने घर परिवार छड़ी उन्होंने ठंड भी देखी, उन्होंने गर्मी भी देखी, हर रुत उन्होंने देख ली, उठे बैठे उस घर जा रही है। वो राजस्थान भी नाल जुड़िया, यूपी भी नाल जुड़िया, हरियाणा भी जुड़िया, सारे का पूरा साथ है। असि किसानों के नाल उन्होंने साडा समर्थन उन्होंने नाल है, तो ये जित पक्की है। जो मैं गा रहा जिदा मेरिया लत्त कंपनियां पहली बार मतलब मेरे अजय सिंह मिलवा जा रहा जिन्होंने पंजाबी इंडस्ट्री तमाम गाने गए, चाहे वह ब्लड इन स्वैग हो, डेब्यू सॉन्ग चंडीगढ़ फीवर, तो ज्यादा असं बोलेंगे नहीं उन्होंने बारे। बहुत ही उन्होंने अहम रोल रहा है पंजाबी इंडस्ट्री में, तो अपना आइडल कई सारे मानते हैं। उन्होंने जो गुरु ने राजेश कुमार, उन्होंने बहुत ही इंपोर्टेंट रोल है उन्होंने जिंदगी में। तो इस समय मेरे नाल मौजूद ने सिंगर सारथी के, इन्होंने खास गलबात कर दिया, इन्हों की लाइफ बारे भी गलबात करा, इन्होंने सिंगिंग जर्नी बारे भी गलबात करा, थोड़ा बहुत किसानी मुद्दे बारे भी विचार जो है साझे करा। सारथी के थोड़ा बहुत बहुत स्वागत है टीवी एन आर आई। सत श्रीकाल जी, एन आर आई टीवी देख रहे सारे श्रोतियों मेरे वालों प्यार में सत श्रीकाल जी, जी आई नू सारी टीम का जी, तुसी इत्थे पहुंचे हो, वेलकम जी। ते जिद्दां थोड़ी जर्नी काफी इंटरेस्टिंग है, तुसी बैक टू बैक सॉन्ग्स दित्ते ने, डेब्यू सॉन्ग बहुत खास हुंदा चंडीगढ़ फीवर, एक्सपीरियंस वाइज जो तुसी शुरुआत कीती सी किद्दां दा रिहा सी एक्सपीरियंस जे गल करिए तां? एक्सपीरियंस साडा सीगा कि मतलब जदों आपां शुरुआत करदे हां ना किसी भी चीज दी, जदों पता जदों नवे नवे आप कहने राह पैने जो फिर जो कहते राह पै जाने जो वाह पै जाने, पहला नहीं सी पता भी हाँ किदा किदा की सिस्टम होगा। सो जो हौली हौली मतलब गाने रिलीज हुए, एल्बम बनी तैयार हुई है ना, तो सानू लग्या मैं क्या भी यार भी साढ़े शहर च अपने शहर च पता लग जाए ना भी इदा इदा गाने किए हैं, तो वो जो एक ब्लास्ट ही सीगा वो साढ़े मतलब एल्बम का, जो सानू नहीं सी पता कि एडा वड्डा हिट हो जूगा काम है ना, एडा वड्डा मतलब इन्ना मतलब हर जगह तो मतलब मैं लगता कि मैं जिहड़े देश कदे सुने भी नहीं उन्होंने देशों चों भी सानू फोन आया। साढ़े कोल छोटे छोटे फोन होंदे सी, 1100 हुंदा सी इक फोन, ते इक उहदे नाल ओह डड्डू चार्जर जे हुंदे सी, ते असीं ओह डड्डू चार्जर ते दूसरी बैटरी नाल, बैटरियां दो हुंदियां सी, फोन इक हुंदा सी, ते ओह बैटरी दूसरी चार्ज ला लैणी डड्डू चार्जर दे विच ला के नाल, ते फोन ही सुनी जाणे सवेरे, मतलब इधर इंडिया वाले फोन आई जाणे रात नूं, उधरों बाहरों शुरू हो जाणियां कॉलां, ते असीं हैरान हो गए सी वी यार वी इदां वी फोन आउंदे हुंदे आ वी मतलब इन्ना वड्डा हिट। ਤੇ ਅੱਜ ਕੱਲ ਕਿਸੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ ਆਪਣੇ ਰਿਸ਼ਤੇਦਾਰ ਦਾ ਹਾਲ ਚਾਲ ਪੁੱਛ ਲਵੇ ਨਾ ਫੋਨ ਕਰਕੇ ਵੀ ਹਾਂ ਵੀ ਯਾਰ ਵੀ ਕਿਵੇਂ ਹੋ ਤੁਸੀਂ, ਤੇ ਅਸੀਂ ਬਹੁਤ ਕਿਸਮਤ ਵਾਲੇ ਕਹਿ ਲਓ, ਭਾਗਾਂ ਵਾਲੇ ਕਹਿ ਲਓ ਕਿ ਸਾਰਿਆਂ ਦੇ ਫੋਨ ਆਏ ਜਿਨ੍ਹਾਂ ਨੇ ਸਾਨੂੰ ਵਧਾਈਆਂ ਦਿੱਤੀਆਂ, ਤੁਹਾਡਾ ਦਿਲੋਂ ਧੰਨਵਾਦ ਸਰ ਜੀ। ਅੱਛਾ ਡੈਬਿਊ ਕਰਨ ਲੱਗੇ ਇਹ ਹੁੰਦਾ ਕਿ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਆਪਣਾ ਲੱਕ ਟਰਾਈ ਕਰਨ ਜਾ ਰਹੇ ਹਾਂ, ਇੰਡਸਟਰੀ 'ਚ ਹਰ ਤਰ੍ਹਾਂ ਦਾ ਬੰਦਾ ਮਿਲਦਾ, ਮਾੜਾ ਵੀ ਮਿਲਦਾ, ਚੰਗਾ ਵੀ ਮਿਲਦਾ, ਉਹਦੇ ਬਾਰੇ ਜਾਣਨਾ ਚਾਹਾਂਗੇ। ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ ਇੱਕ ਡਰ ਵੀ ਹੁੰਦਾ ਮਨ 'ਚ ਜੀ, ਹਰ ਇੱਕ ਇਨਸਾਨ ਦੇ ਨਹੀਂ ਡਰ ਸੀਗਾ, ਉਹੀ ਗੱਲ ਹੈ ਨਾ ਕਹਿੰਦੇ ਵੀ ਜੇ ਲੜਾਂਗੇ ਨਹੀਂ ਤਾਂ, ਉਹ ਕਹਿੰਦੇ ਨਾ ਵੀ ਜਿੱਤਣਾ ਹਾਰਨਾ ਦੋ ਚੀਜ਼ਾਂ ਹੁੰਦੀਆਂ ਨੇ, ਜੇ ਲੜੇ ਨਹੀਂ ਤਾਂ ਪਤਾ ਹੀ ਲੱਗਣਾ ਜਿੱਤ ਹਾਰ ਦਾ। ਸੋ ਜਦੋਂ ਜੇ ਪਹਿਲਾਂ ਹੀ ਹਾਰ ਮੰਨ ਲੈਣੀ ਫਿਰ ਉਹ ਤਾਂ ਹਾਰ ਹੀ ਹੈ, ਤੋ ਲੜਨਾ ਬਹੁਤ ਜ਼ਰੂਰੀ ਹੈ, ਆਪਣੇ ਮੁਕੱਦਰਾਂ ਨਾਲ ਆਪਣੀ ਕਿਸਮਤ ਦੇ ਨਾਲ ਮੁਕਾਮ ਲੈਣੇ ਬਹੁਤ ਜ਼ਰੂਰੀ ਹੈ। ਸੋ ਸਾਨੂੰ ਸੀਗਾ ਵੀ ਚਲੋ ਹੌਲੀ ਹੌਲੀ ਨਾਮ ਹੋ ਜੂਗਾ ਜਾਂ ਕਿਤੇ ਕਿਤੇ ਕਿੱਦਾਂ ਕਰਦੇ ਕਰਦੇ ਹੈ ਨਾ, ਸੋ ਮਾਲਕ ਨੇ ਪਹਿਲੀ ਝੱਟੀ ਸਾਡੀ ਬਾਂਹ ਫੜੀ, ਅਤੇ ਉਹ ਸ਼ੁਕਰਾਨਾ ਤਾਂ ਜੇ ਅਸੀਂ ਇਹ ਸ਼ੁਕਰਾਨਾ ਵੀ ਕਹਿੰਦੇ ਹਾਂ ਤਾਂ ਵੀ ਛੋਟਾ ਲੱਗਦਾ ਹੈ। ਸੋ ਬਹੁਤ ਕੁਛ ਦੇ ਰਿਹਾ ਮਾਲਕ। ਤੁਸੀਂ ਸਕੂਲ ਟਾਈਮ ਜਦੋਂ ਪਰਫੋਰਮ ਕੀਤਾ ਸੀ ਪਹਿਲੀ ਵਾਰੀ ਫਸਟ ਸਟੇਜ 'ਤੇ ਪਰਫੋਰਮ ਸੀ, ਉਹ ਕਾਇੰਡ ਆਫ ਮਤਲਬ ਉਹ ਹੁੰਦਾ ਖਾਸ ਯਾਦ ਹੁੰਦੀ ਹੈ, ਉਹਦੇ ਬਾਰੇ ਜਾਣਨਾ ਚਾਹੋਗੇ ਤੁਸੀਂ ਪਹਿਲੀ ਵਾਰੀ ਪਰਫੋਰਮ ਕੀਤਾ ਸੀਗਾ ਸਟੇਜ 'ਤੇ? ਜੀ ਮੈਂ ਪਹਿਲੀ ਵਾਰੀ ਗਾਣਾ ਗਾਇਆ ਸੀਗਾ ਹੰਸਰਾਜ ਜੀ ਦਾ ਗਾਇਆ ਸੀ, ਮੈਨੂੰ ਕੀ ਮਨਾਉਣਾ ਤੂੰ ਵੀ ਰੁਸ ਚੱਲਿਆ, ਉਹ ਗਾਇਆ ਸੀਗਾ, ਅਤੇ ਇੱਕ ਮੈਂ ਮਿਰਜ਼ਾ ਗਾਇਆ ਸੀ, ਅਤੇ ਜਦੋਂ ਮੈਂ ਉਹ ਗਾ ਰਿਹਾ ਸੀ ਤਾਂ ਮੇਰੀਆਂ ਲੱਤਾਂ ਕੰਬ ਰਹੀਆਂ ਸੀ, ਪਹਿਲੀ ਵਾਰੀ ਮਤਲਬ ਮੇਰੇ ਨਾਲ ਉੱਦਾਂ ਹੋਇਆ ਉਸ ਟਾਈਮ, ਅਤੇ ਉਸ ਤੋਂ ਬਾਅਦ ਮਤਲਬ ਉਹ ਦਿਨ ਗਿਆ ਅਤੇ ਅੱਜ ਦਾ ਦਿਨ ਗਿਆ, ਅਤੇ ਬਹੁਤ ਵੱਡੀਆਂ ਵੱਡੀਆਂ ਸਟੇਜਾਂ ਅਸੀਂ ਕੀਤੀਆਂ, ਅਤੇ ਮਾਲਕ ਦੀ ਕਿਰਪਾ ਰਹੀ ਹੈ ਹਰ ਥਾਂ ਬੜੇ ਵੱਡੇ ਵੱਡੇ ਸਟਾਰਸ ਨਾਲ ਮੈਂ ਪਰਫੋਰਮ ਕੀਤਾ, ਅਤੇ ਕਦੇ ਹੋਇਆ ਹੀ ਨਹੀਂ ਵੀ ਯਾਰ ਵੀ ਉਹ ਵੱਡਾ ਸਟਾਰ ਹੈ ਵੀ ਆਪਣਾ ਕਿੱਦਾਂ ਨਾ, ਸਭ ਦਾ ਆਪਣਾ ਆਪਣਾ ਗਾਉਣ ਹੈ, ਸਾਰਿਆਂ ਨੂੰ ਆਪਣਾ ਆਪਣਾ ਮਾਲਕ ਨੇ ਦਿੱਤਾ ਹੋਇਆ, ਸੋ ਸਾਡੇ ਤੋਂ ਜਿੰਨਾ ਹੁੰਦਾ ਅਸੀਂ ਆਪਣਾ ਉਨਾ ਕੁ ਗਾਉਂਦੇ ਹਾਂ। ਸਾਥੀ ਕੇ ਤੁਸੀਂ ਚੁਣੌਤੀਆਂ ਦਾ ਸਾਹਮਣਾ ਕਿੰਨਾ ਕੁ ਕੀਤਾ, ਕਿਉਂਕਿ ਇੰਡਸਟਰੀ ਵਿੱਚ ਜਦੋਂ ਆਪਾਂ ਐਂਟਰ ਕਰਦੇ ਹਾਂ ਚੈਲੰਜ ਬਹੁਤ ਫੇਸ ਕਰਨੇ ਪੈਂਦੇ, ਹਰ ਤਰ੍ਹਾਂ ਦਾ ਕੰਮ ਕਰਨਾ ਪੈਂਦਾ? ਨਹੀਂ ਇੱਦਾਂ ਤਾਂ ਨਹੀਂ ਹੋਇਆ, ਅਤੇ ਕਿਉਂਕਿ ਸਾਰਿਆਂ ਨਾਲ ਹੀ ਮੇਰੇ ਜਿੰਨੇ ਵੀ ਨਵੇਂ ਸਿੰਗਰ ਦੇ ਸਾਰੇ
या ਜਿੰਨੇ ਵੀ ਸਾਡੇ ਓਲਡ ਕਹਿੰਦੇ ਓਲਡ ਇਜ਼ ਗੋਲਡ ਓਲਡ ਨਹੀਂ ਕਹਿ ਸਕਦੇ ਕਲਾਕਾਰ ਕਦੇ ਨਹੀਂ ਮਰਦਾ ਹੁੰਦਾ ਸੋ ਜਿੰਨੇ ਵੀ ਸਾਰੇ ਪੁਰਾਣੇ ਨੇ ਨਵੇਂ ਨੇ ਸਾਰਿਆਂ ਨਾਲ ਮੇਰਾ ਵਧੀਆ ਬਹਿਣਾ ਉੱਠਣਾ ਅੱਜ ਵੀ ਸੋ ਇੱਕ ਜ਼ਬਾਨ ਹੀ ਹੁੰਦੀ ਹੈ ਤੁਹਾਡੀ ਹੈ ਨਾ ਕਿਸੇ ਨਾਲ ਤੁਸੀਂ ਕਿੱਦਾਂ ਵਰਤਦੇ ਹੋ ਸੋ ਮੈਨੂੰ ਜ਼ਿਆਦਾਤਰ ਨਹੀਂ ਮੈਨੂੰ ਲੱਗਦਾ ਕਿ ਮੈਂ ਕਿਸੇ ਤੋਂ ਰੋਸ ਹੋਈ ਹੋਊਗੀ ਤੇ ਤੁਸੀਂ ਨਾਭੇ ਤੋਂ ਬਿਲੋਂਗ ਕਰਦੇ ਹੋ ਪੰਜਾਬ ਦੇ ਸ਼ਹਿਰ ਨਾਭੇ ਤੋਂ ਤੇ ਕੋਈ ਨਾਭੇ ਦੇ ਸਕੂਲ ਨਾਲ ਜੁੜੀ ਹੋਈ ਯਾਦ ਤੁਹਾਡੀ ਕੋਈ ਖਾਸ ਮਿੱਤਰ ਦੋਸਤ ਜਿਹਦੇ ਨਾਲ ਤੁਸੀਂ ਹਰ ਦੁੱਖ ਸੁੱਖ ਆਪਣਾ ਸਾਂਝਾ ਕਰਦੇ ਕਿਉਂਕਿ ਦੋਸਤੀ ਅਜਿਹਾ ਜ਼ਰੀਆ ਹੁੰਦਾ ਜਿਹਦੇ ਨਾਲ ਆਪਾਂ ਹਰ ਪ੍ਰੋਬਲਮ ਜਿਹੜੀ ਹੈਗੀ ਸ਼ੇਅਰ ਕਰ ਸਕਦੇ ਹਾਂ ਜੀ ਮੇਰਾ ਨਾਭੇ ਤੋਂ ਇੱਕ ਮਿੱਤਰ ਹੈ ਸਾਡਾ ਭਰਾ ਹੀ ਹੈ ਮੇਰਾ ਭਰਾ ਹੀ ਹੁਣ ਵੀ ਅਸੀਂ ਮਤਲਬ ਇਕੱਠੇ ਹਾਂ ਅਸੀਂ ਕਹਿੰਦੇ ਨਾ ਵੀ ਜੇ ਕਿਸੇ ਦੀ ਯਾਰੀ ਪਰਖਣੀ ਹੋਵੇ ਤਾਂ ਉਹਦੇ ਨਾਲ ਦੇ ਜਿੰਨੇ ਕੁ ਵੀ ਨੇ ਪੁਰਾਣੇ ਯਾਰ ਪਤਾ ਲੱਗ ਜਾਣ ਵੀ ਕਿੰਨੇ ਕੁ ਜੁੜੇ ਹੋਏ ਨੇ ਉੱਥੋਂ ਪਤਾ ਲੱਗ ਜਾਂਦਾ ਸੋ ਇੱਕ ਆਪਣਾ ਭਰਾ ਹੈ ਜੀ ਆਸਟ੍ਰੇਲੀਆ 'ਚ ਹੈ ਨਵਜੋਤ ਬਾਵਾ ਉਹਨੇ ਮੇਰਾ ਸ਼ੁਰੂ ਤੋਂ ਮਤਲਬ ਜਦੋਂ ਅਸੀਂ ਐਲਬਮ ਦੀ ਜਦੋਂ ਕਹਿੰਦੇ ਨੇ ਵੀ ਨੀਂਹ ਪੱਥਰ ਰੱਖਣ ਤੋ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਮੇਰੇ ਨਾਲ ਹੈ ਅਤੇ ਬਾਬਾ ਮੇਹਰ ਰੱਖੇ ਇੱਦਾਂ ਹੀ ਨਾਲ ਰੱਖੇ ਜਾ ਰਹੀਆਂ ਸਾਡੀਆਂ ਜ਼ਿੰਦਾਬਾਦ ਰੱਖੇ ਸੋ ਉਹਨੇ ਮੈਨੂੰ ਸ਼ੁਰੂ ਸ਼ੁਰੂ 'ਚ ਮਤਲਬ ਉਹਨੇ ਮੈਨੂੰ ਬਹੁਤ ਬੂਸਟ ਅਪ ਕੀਤਾ ਅਤੇ ਹੁਣ ਤੱਕ ਤੁਸੀਂ ਜਿੰਨੇ ਵੀ ਗਾਣੇ ਗਾਣੇ ਚਾਹੇ ਉਹ ਬਲੱਡ 'ਚ ਸਵੈਗ ਹੋਵੇ ਰੋਟੀਆਂ ਹੋਵੇ ਡਰਾਈਵਰਾਂ ਮਖੌਲ ਕਰਲੇ ਹੋਵੇ ਕੋਈ ਅਜਿਹਾ ਗਾਣਾ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ ਮਤਲਬ ਆਲ ਟਾਈਮ ਫੇਵਰਟ ਸੌਂਗ ਜਦੋਂ ਤੁਸੀਂ ਫ੍ਰੀ ਬੈਠੇ ਹੋ ਇੱਕਦਮ ਮਾਈਂਡ 'ਚ ਆਉਂਦਾ ਹੋਵੇ ਗਾਣਾ ਇੱਦਾਂ ਦਾ ਕੁਛ ਹਾਂ ਇੱਦਾਂ ਗਾਣੇ ਤਾਂ ਚਲੋ ਹੁਣ ਆਪਾਂ ਕੋਈ ਵੀ ਸਿੰਗਰ ਆ ਜਦੋਂ ਆਪਾਂ 100 ਗਾਣੇ ਦੀ ਕਲੈਕਸ਼ਨ ਹੁੰਦੀ ਆ ਆਪਣੇ ਕੋਲ ਹੈ ਨਾ ਸੋ ਉਹਦੇ 'ਚੋਂ ਬਹੁਤ ਔਖੇ ਹੁੰਦੇ ਆ ਚੂਜ਼ ਕਰਨੇ ਵੀ 10 ਗਾਣੇ ਕਿਹੜੇ ਆ ਫਿਰ 10 'ਚੋਂ ਇੱਕ ਗਾਣਾ ਚੂਜ਼ ਕਰਨਾ ਹੈ ਸੋ ਜਿਹੜਾ ਇੱਕ ਚੂਜ਼ ਕੀਤਾ ਹੋਊਗਾ ਮਾੜਾ ਤਾਂ ਨਹੀਂ ਹੋਊਗਾ ਅਤੇ ਸਾਡੇ ਲਈ ਸਾਰੀ ਬਰਾਬਰ ਮੈਂ ਸਾਰੀ ਸੁਣਦਾ ਰਹਿੰਦਾ ਮੈਂ ਆਪਣੇ ਬਟ ਘੱਟ ਸੁਣਦਾ ਅਤੇ ਮੈਨੂੰ ਜ਼ਿਆਦਾਤਰ ਚੰਗੀਆਂ ਚੀਜ਼ਾਂ ਸੁਣਨ ਦੀ ਆਦਤ ਆ ਅਤੇ ਉਹ ਮੈਂ ਸੁਣਦਾ ਰਹਿੰਦਾ ਜਿੱਦਾਂ ਕਵਾਲੀਆਂ ਹੋ ਗਈਆਂ ਹੋਰ ਕਲਾਕਾਰਾਂ ਦੇ ਸੁਣਦਾ ਰਹਿੰਦਾ ਜਿਹੜੀ ਚੀਜ਼ ਮੇਰੇ ਮਨ ਨੂੰ ਬਹਿ ਗਈ ਚੰਗੀ ਲੱਗੀ ਮੈਂ ਸੁਣਦਾ ਜ਼ਰੂਰ ਅੱਛਾ ਅਸੀਂ ਤੁਹਾਡੇ ਘਰ ਪਹੁੰਚੇ ਤੁਹਾਡੇ ਹਰ ਤਰ੍ਹਾਂ ਦੀ ਫੋਟੋਜ਼ ਲੱਗੀ ਅਮਿਤਾਭ ਬੱਚਨ ਵੀ ਹੈ ਸ਼ਾਹਰੁਖ ਖਾਨ ਵੀ ਹੈ ਬੋਹੇਮੀਆ ਵੀ ਹੈ ਨਾਨਾ ਪਾਟੇਕਰ ਵੀ ਇੱਕ ਫਿਲਮੀ ਜਿਹਾ ਮਾਹੌਲ ਕ੍ਰੀਏਟ ਕੀਤਾ ਹੋਇਆ ਬੱਬੂ ਮਾਨ ਵੀ ਮੁਹੰਮਦ ਰਫੀ ਜੀ ਵੀ ਨੇ ਜੀ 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 ਇਹ ਮਤਲਬ ਬਸ ਮੈਨੂੰ ਇਹ ਹੁੰਦਾ ਕਿ ਜਦੋਂ ਵੀ ਤੁਸੀਂ ਜਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ ਉਹਦਾ ਉੱਦਾਂ ਦਾ ਔਰਾ ਬਣਾ ਕੇ ਰੱਖਦੇ ਹੋ ਤੇ ਤੁਹਾਨੂੰ ਉਹ ਚੀਜ਼ਾਂ ਹੀ ਬੂਸਟ ਕਰਦੀਆਂ ਰਹਿੰਦੀਆਂ ਜੇ ਆਪਾਂ ਕਹੀਏ ਉਹ ਕਹਿੰਦੇ ਨਾ ਵੀ ਦੋ ਘੜੀ ਸਿਆਣੇ ਕਹਿੰਦੇ ਨੇ ਜੇ ਕੁੱਤਾ ਵੀ ਬਹਿੰਦਾ ਤਾਂ ਪੂੰਛ ਮਾਰ ਕੇ ਬਹਿੰਦਾ ਸੋ ਸਾਨੂੰ ਐਂ ਵੀ ਉਸ ਤਰੀਕੇ ਨਾਲ ਸਾਰਾ ਮਤਲਬ ਮਾਹੌਲ ਜਾਂ ਫਿਲਮੀ ਜਿਹਾ ਬਣਾ ਕੇ ਰੱਖੀ ਦਾ ਤੇ ਹੁਣ ਤੁਹਾਡਾ ਗਾਣਾ ਹਾਲੀ 'ਚ ਆਇਆ ਵੱਡਾ ਗਾਰਾ ਕਾਫੀ ਟ੍ਰੈਂਡਿੰਗ 'ਚ ਹੈ ਤੇ ਉਹਦੇ ਬਾਰੇ ਜਾਣਨਾ ਚਾਹਾਂ ਕਿੱਦਾਂ ਦਾ ਸੌਂਗ ਦਾ ਕਿੱਦਾਂ ਦੇ ਐਕਸਪੈਰੀਮੈਂਟਸ ਕੀਤੇ ਗਏ ਨੇ ਬੀਟਸ ਨਾਲ ਤੇ ਸਭ ਤੋਂ ਜਿਹੜਾ ਇੰਟਰਸਟਿੰਗ ਫੈਕਟ ਆ ਉਹ ਕੀ ਹੈ ਜਿਹੜਾ ਤੁਹਾਡੇ ਫੈਨਸ ਨੂੰ ਆਡੀਅੰਸ ਨੂੰ ਇੱਕ ਤਰ੍ਹਾਂ ਦਾ ਅਟਰੈਕਟ ਕਰਦਾ ਉਸ ਗਾਣੇ ਵਿੱਚ ਜੀ ਅਸੀਂ ਵੱਡਾ ਗਾਰਾ ਅੱਜ ਤੋਂ ਮਤਲਬ ਮੈਨੂੰ ਲੱਗਦਾ 1.5 ਸਾਲ ਹੋ ਗਿਆ ਬਣਾਏ ਨੂੰ ਤੇ ਰਿਲੀਜ਼ ਹੁਣ ਕੀਤਾ ਕਿਉਂਕਿ ਸਾਡਾ ਥੋੜ੍ਹਾ ਜਿਹਾ ਹਿਸਾਬ ਤਾਂ ਹੋਰ ਹੈ ਸਲੋਅ ਬਹੁਤ ਹਾਂ ਅਸੀਂ ਅਤੇ ਗਾਣੇ ਲੇਟ ਰਿਲੀਜ਼ ਕਰਦੇ ਹਾਂ ਅਤੇ ਕੁਛ ਕੋਵਿਡ ਕਰਕੇ ਉਹ ਸੀਗਾ ਬੰਦ ਕਰਿਆ ਸੀ ਕੁਛ ਕਿਸਾਨੀ ਧਰਨਿਆਂ ਕਰਕੇ ਕਿਉਂਕਿ ਚੰਗੀਆਂ ਨਹੀਂ ਲੱਗਦੀਆਂ ਚੀਜ਼ਾਂ ਜਦੋਂ ਐਡਾ ਮੁੱਦੇ ਚੱਲਦੇ ਹੋਣ ਹੈ ਨਾ ਇਹ ਵੀ ਅਸੀਂ ਕਰਨਾ ਨਹੀਂ ਸੀ ਚਲੋ ਹੁਣ ਆਇਆ ਵੀ ਪਿਆ ਪਿਆ ਪੁਰਾਣਾ ਹੋਈ ਜਾਂਦਾ ਸੀ ਮੈਂ ਕਿਹਾ ਚਲੋ ਕਰ ਦਈਏ ਕੁਛ ਇੱਦਾਂ ਕੁਝ ਵੀ ਨਵਾਂ ਹੁੰਦਾ ਸੋ ਇਹ ਅਸੀਂ ਕੈਨੇਡਾ ਸ਼ੂਟ ਕੀਤਾ ਸੀ ਅਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਕੇ ਮਤਲਬ ਇੰਡੀਆ ਸ਼ੂਟ ਕੀਤਾ ਸੀ ਪਾਰਟ ਜਿਹੜਾ ਸੀਗਾ ਅਤੇ ਉਹ ਬਾਬੇ ਦੀ ਕਿਰਪਾ ਨਾਲ ਵਧੀਆ ਜਾ ਰਿਹਾ ਹੁਣ ਤੇ ਵੱਡਾ ਕਾਰਾਂ ਦੀ ਕੁਝ ਲਾਈਨਸ ਅਸੀਂ ਸੁਣਨਾ ਚਾਹਾਂਗੇ ਜਿੱਦਾਂ ਅਸੀਂ ਗੱਲ ਕਰੀ ਰਹੇ ਤੁਹਾਡੇ ਗਾਣੇ ਦੀ ਹਾਂਜੀ ਵੱਡਾ ਕਾਰਾ ਉਹ ਸੀਗੇ ਲਾਈਨਾਂ ਵੀ ਹੋ ਕਿਸੇ ਨੂੰ ਮਾਰ ਗਈ ਨਾਰ ਬੇਗਾਨੀ ਕਿਸੇ ਨੂੰ ਖਾ ਗਈ ਫੀਮ ਅਫਗਾਨੀ ਕੋਈ ਲੜਦਾ ਰਹਿ ਗਿਆ ਕੇ ਸਾਨੂੰ ਹੋ ਕਾਰਾਂ ਦੀਆਂ ਰੇਸਾਂ ਛੱਡਿਆਂ ਨੂੰ ਜੈਕ ਲਾ ਕੇ ਪੱਟਿਆ ਨੱਡੀਆਂ ਨੂੰ ਬੜਾ ਟਾਈਮ ਹੋ ਗਿਆ ਕੋਈ ਵੱਡਾ ਕਾਰਾ ਕੀਤੇ ਨੂੰ ਬੜਾ ਟਾਈਮ ਹੋ ਗਿਆ ਕਿਸਾਨੀ ਮੁੱਦਾ ਚੱਲ ਰਿਹਾ ਕਿਸਾਨ ਵੀਰਾਂ ਦਾ ਹਾਲੇ ਤੱਕ ਉਹਨੂੰ ਇਨਸਾਫ਼ ਨਹੀਂ ਮਿਲ ਰਿਹਾ ਹਾਲੇ ਤੱਕ ਉਹ ਆਪਣੇ ਜਿਹੜੇ ਸੰਘਰਸ਼ ਲਈ ਲੜ ਰਹੇ ਨੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਐਜ਼ ਅ ਸਿੰਗਰ ਜੀ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਪੰਜਾਬੀ ਲੋਕ ਸਾਡੀ ਪੰਜਾਬੀਅਤ ਸਾਡੀ ਪੰਜਾਬੀ ਮਾਂ ਬੋਲੀ ਹੈ ਨਾ ਇੱਕ ਵਧਾਈ ਦੀ ਪਾਤਰ ਹੈ ਕਿ ਜਿਹਨੇ ਸਾਰੇ ਹੀ ਅਸੀਂ ਇਕੱਠੇ ਕੀਤੇ ਹੋਏ ਹਾਂ ਪਰਿਵਾਰ ਦੇ ਚਾਰ ਜੀ ਹੁਣ ਉਹ ਇਕੱਠੇ ਕਰਨੇ ਉਹਨਾਂ ਦੀ ਰਾਏ ਇੱਕ ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈ ਉਹ ਉੱਥੇ ਕਦੋਂ ਦੇ ਬੈਠੇ ਅਸੀਂ ਜਾਂਦੇ ਜਦੋਂ ਉੱਥੇ ਸੰਘਰਸ਼ ਦੇ ਜਦੋਂ ਗੇੜਾ ਮਰ ਜਾਂਦੇ ਹਾਂ ਜਾਈਦਾ ਆਪਾਂ ਤਾਂ ਦੇਖੀਦਾ ਕਿ ਬਜ਼ੁਰਗ ਬੈਠੇ ਆ ਸਾਡੀਆਂ ਮਾਤਾਵਾਂ ਬੈਠੀਆਂ ਆਪਣੇ ਘਰ ਪਰਿਵਾਰ ਛੱਡੀਆਂ ਨਾ ਠੰਡ ਵੀ ਦੇਖੀ ਉਹਨਾਂ ਨੇ ਗਰਮੀ ਵੀ ਦੇਖੀ ਹਰ ਰੁੱਤ ਉਹਨਾਂ ਨੇ ਦੇਖਣੀ ਉੱਥੇ ਬੈਠੇ ਨੇ ਅਤੇ ਉਹ ਸੰਘਰਸ਼ ਜਾਰੀ ਹੈ ਸੋ ਰਾਜਸਥਾਨ ਵੀ ਨਾਲ ਜੁੜਿਆ ਨਾ ਯੂਪੀ ਵੀ ਨਾਲ ਜੁੜਿਆ ਹਰਿਆਣਾ ਵੀ ਜੁੜਿਆ ਸਾਰਿਆਂ ਦਾ ਪੂਰਾ ਸਾਥ ਹੈ ਇਹ ਸੰਘਰਸ਼ ਜੋਰਾਂ 'ਤੇ ਚੱਲ ਰਿਹਾ ਹੁਣ ਸੋ ਇੰਨਾ ਟਾਈਮ ਹੋ ਗਿਆ ਸੰਘਰਸ਼ ਮੈਨੂੰ ਲੱਗਦਾ ਇਹ ਸਾਡੀ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਬਹੁਤ ਵੱਡੀ ਮਿਸਾਲ ਹੈ ਕਿ ਇੰਨਾ ਕੁਛ ਦੇਖਣ ਨੂੰ ਮਿਲਿਆ ਜਿਹਦਾ ਆਲ ਵਰਲਡ ਦੇ ਵਿੱਚ ਵਿਰੋਧ ਹੋਇਆ ਹੈ ਨਾ ਕਿ ਇਹ ਬਿੱਲ ਵਾਪਸ ਲਏ ਜਾਣ ਸੋ ਅਸੀਂ ਕਿਸਾਨਾਂ ਦੇ ਨਾਲ ਉਹਨਾਂ ਨੇ ਸਾਡਾ ਸਮਰਥਨ ਉਹਨਾਂ ਦੇ ਨਾਲ ਹੈ
ਧੋਪ ਨਾਲ ਅੜਾਤੇ ਬੰਦੇ ਬੰਬ ਮਾਰਤੇ ਜਾਂ ਕੁਛ ਏਦਾਂ ਦੀਆਂ ਚੀਜ਼ਾਂ ਸੋ ਉਹ ਜੋ ਚੀਜ਼ਾਂ ਨਹੀਂ ਹੋ ਸਕਦੀਆਂ ਉਹ ਅਸੀਂ ਯੂਥ ਨੂੰ ਦੇਵਾਂਗੇ ਤਾਂ ਯੂਥ ਠੀਕ ਹੈ ਕਲਾਕਾਰਾਂ ਨੂੰ ਫੋਲੋ ਕਰਦਾ ਪਰ ਅੱਜ ਕੱਲ੍ਹ ਯੂਥ ਸਿਆਣਾ ਬਹੁਤ ਹੈ ਸਮਝਦਾਰ ਬਹੁਤ ਹੈ ਤੁਹਾਨੂੰ ਸਮਝਾਉਣ ਦੀ ਲੋੜ ਨਹੀਂ ਉਹ ਤੁਹਾਨੂੰ ਦੱਸਦੇ ਆ ਵੀ ਇਹ ਚੀਜ਼ ਇੱਥੋਂ ਇੱਦਾਂ ਗਲਤ ਆ ਆਹ ਸਹੀ ਹੈ ਤੇ ਉਹ ਬਹੁਤ ਫਰਕ ਪਿਆ ਹੁਣ ਤੇ ਜਿਹੜਾ ਯੂਥ ਆ ਉਹ ਰੈਪ ਨੂੰ ਜ਼ਿਆਦਾ ਸੁਣਦਾ ਮਤਲਬ ਹਰ ਤਰ੍ਹਾਂ ਮਿਊਜ਼ਿਕ ਸੁਣਦਾ ਪਰ ਸਹੀ ਜਿਹੜੀ ਮਿਊਜ਼ਿਕ ਦੀ ਅੰਡਰਸਟੈਂਡਿੰਗ ਤੁਹਾਨੂੰ ਲੱਗਦਾ ਕਿ ਅੱਜ ਦੇ ਯੂਥ ਨੂੰ ਹੈਗੀ ਹੈ ਵਾਕਈ 'ਚ ਕਿਉਂਕਿ ਪਹਿਲਾਂ ਮਿਊਜ਼ਿਕ ਹੁੰਦਾ ਸੀ ਹੁਣ ਦਾ ਮਿਊਜ਼ਿਕ ਹੈ ਕੀ ਜੇ ਕੰਪੇਅਰ ਕਰੀ ਤਾਂ ਕੀ ਜਿਹੜਾ ਅੰਤਰ ਹੈ ਉਹ ਨਜ਼ਰ ਆਉਂਦਾ ਹੈ ਨਹੀਂ ਅੱਜ ਕੱਲ੍ਹ ਯੂਥ ਨੂੰ ਜ਼ਿਆਦਾ ਪਤਾ ਕਿਉਂਕਿ ਅਸੀਂ ਕਲਾਕਾਰ ਹਾਂ ਮੰਨ ਲਓ ਕਿ ਯੂਥ ਨੇ ਸਭ ਨੂੰ ਸੁਣਨਾ ਅਸੀਂ ਇਕੱਲੇ ਨੇ ਆਪ ਗਾਉਣਾ ਆਪਣਾ ਗਾਉਣਾ ਅਤੇ ਉਹਨਾਂ ਨੇ ਸਾਰਿਆਂ ਨੂੰ ਸੁਣਨਾ ਸੋ ਉਹਨਾਂ ਦੀ ਜਿਹੜੀ ਵਾਈਬਸ ਹੈ ਜਿਹੜੀ ਮਿਊਜ਼ਿਕ ਦੀ ਵਾਈਬ ਹੈ ਉਹ ਤੁਸੀਂ ਸੁਣ ਕੇ ਹੀ ਤੁਹਾਨੂੰ ਪਤਾ ਲੱਗਦਾ ਵੀ ਕਿਹਦੀ ਵਧੀਆ ਜੇ ਅਸੀਂ ਕਹੀਏ ਵੀ ਰੈਪ ਦਾ ਟਾਈਮ ਨਹੀਂ ਹੈ ਜਾਂ ਕਿੱਦਾਂ ਮਤਲਬ ਹਰੇਕ ਦਾ ਆਪਣਾ ਆਪਣਾ ਸੁਣਨਾ ਮਿਊਜ਼ਿਕ ਦੀ ਕੋਈ ਹੱਦ ਨਹੀਂ ਹੁੰਦੀ ਹੈ ਨਾ ਇਹ ਸਮੁੰਦਰ ਹੈ ਇਹਨੂੰ ਤੁਸੀਂ ਜੇ ਅਸੀਂ ਕਹਿ ਦਈਏ ਵੀ ਇੱਥੇ ਤੱਕ ਹੀ ਮਿਊਜ਼ਿਕ ਹੈ ਅਤੇ ਮਿਊਜ਼ਿਕ ਦੀ ਹੱਦ ਨਹੀਂ ਹੈ ਕੋਈ ਮਿਊਜ਼ਿਕ ਤਾਂ ਮਤਲਬ ਤੁਸੀਂ ਇਹ ਦੇਖ ਲਓ ਗੋਰੇ ਉਹਨਾਂ ਨੂੰ ਸਾਡੀ ਪੰਜਾਬੀ ਸਮਝ ਥੋੜ੍ਹੀ ਆਉਂਦੀ ਢੋਲ ਵੱਜਦਾ ਨੱਚਦੇ ਆ ਸਾਰੇ ਹੈ ਨਾ ਇੰਜੋਏ ਕਰਦੇ ਆ ਸੋ ਮਿਊਜ਼ਿਕ ਦੀ ਕੋਈ ਭਾਸ਼ਾ ਨਹੀਂ ਹੁੰਦੀ ਮਿਊਜ਼ਿਕ ਤਾਂ ਬਹੁਤ ਵੱਡੀ ਚੀਜ਼ ਹੈ ਬਾਹਰਲੇ ਮੁਲਕਾਂ 'ਚ ਮਿਊਜ਼ਿਕ ਦੇ ਨਾਲ ਲੋਕ ਠੀਕ ਕੀਤੇ ਜਾਂਦੇ ਆ ਇਹ ਸਾਰੇ ਜਿਹੜੀ ਇਹ ਵਾਈਬ ਹੀ ਹੈ ਇੱਕ ਤਰ੍ਹਾਂ ਦੀ ਇਹਨੂੰ ਨਵਾਂ ਪੁਰਾਣਾ ਨਹੀਂ ਕਹਿ ਸਕਦੇ ਤੇ ਤੁਹਾਡਾ ਫੇਵਰਿਟ ਜੋਨਰ ਕਿਹੜਾ ਹੈ ਮਿਊਜ਼ਿਕ ਵਿੱਚ ਜੇ ਕਰੀ ਗੱਲ ਕੀਤੀ ਜਾਵੇ ਤਾਂ ਮੇਰਾ ਫੇਵਰਿਟ ਇਹ ਹੈ ਵੀ ਜਿਹੜਾ ਮੈਨੂੰ ਚੰਗਾ ਲੱਗਦਾ ਵੀ ਮਤਲਬ ਜਦੋਂ ਕੋਈ ਪਾਰਟੀਕੂਲਰ ਹੈ ਮਤਲਬ ਹਰ ਤਰ੍ਹਾਂ ਦਾ ਜੋਨ ਮੇਰਾ ਹਰ ਇੱਕ ਤਰੀਕੇ ਦਾ ਮੈਨੂੰ ਇਹ ਹੁੰਦਾ ਕਿਉਂਕਿ ਮੈਂ ਤੁਸੀਂ ਦੇਖੇ ਹੋਣੇ ਮੇਰੇ ਗਾਣੇ ਵੀ ਹਰੇਕ ਤਰ੍ਹਾਂ ਦਾ ਮੈਂ ਗਾਉਣਾ ਹੈ ਹਰ ਤਰ੍ਹਾਂ ਦਾ ਗਾਉਣਾ ਸੋ ਮੈਨੂੰ ਇਹ ਹੁੰਦਾ ਹੁੰਦਾ ਕਿ ਹਰ ਵਾਰੀ ਕੁਛ ਨਵੀਂ ਚੀਜ਼ ਕੀਤੀ ਜਾਵੇ ਸੋ ਉਹ ਮੈਨੂੰ ਚੰਗਾ ਲੱਗਦਾ ਕਰਨਾ ਐਕਸਪੈਰੀਮੈਂਟ ਕਰਨਾ ਕਿਉਂਕਿ ਮੇਰਾ ਕਿਸੇ ਨਾਲ ਕੰਪੀਟੀਸ਼ਨ ਨਹੀਂ ਮੇਰਾ ਆਪਣੇ ਆਪ ਨਾਲ ਹੀ ਹੈ ਵੀ ਪਹਿਲਾਂ ਮੈਂ ਕੀ ਕੀਤਾ ਸੀ ਹੁਣ ਮੈਂ ਕੀ ਕਰਨਾ ਗਾਹ ਕਿੱਦਾਂ ਦਾ ਬਣਾਉਣਾ ਸੋ ਲੋਕ ਪਿਆਰ ਕਰਦੇ ਆ ਸੋ ਥੈਂਕਸ ਹੈ ਸਾਰਿਆਂ ਦਾ ਦਿਲੋਂ ਹੈ ਨਾ ਅਤੇ ਚੰਗਾ ਲੱਗਦਾ ਜਦੋਂ ਤੁਹਾਨੂੰ ਮੈਸੇਜ ਆਉਂਦੇ ਫੋਨ ਆਉਂਦੇ ਆ ਹੈ ਨਾ ਸੋ ਵਧੀਆ ਲੱਗਦਾ ਮੈਨੂੰ ਬਹੁਤ ਤੇ ਜਿਹੜੇ ਗਾਣੇ ਤੋਂ ਸ਼ੁਰੂਆਤ ਹੋਈ ਸੀ ਚੰਡੀਗੜ੍ਹ ਫੀਵਰ ਉਹ ਤਾਂ ਅਸੀਂ ਜ਼ਰੂਰ ਸੁਣਨਾ ਚਾਹਾਂਗੇ ਕਿਉਂਕਿ ਬੜਾ ਹੀ ਖਾਸ ਸੌਂਗ ਸੀਗਾ ਡੈਬਿਊ ਬੜਾ ਹੀ ਖਾਸ ਹੁੰਦਾ ਜੋ ਜਦੋਂ ਵੀ ਕੋਈ ਡੈਬਿਊ ਕਰਦਾ ਇਨਸਾਨ ਜੀ ਉਹ ਮੇਰੇ ਬਹੁਤ ਨੇੜੇ ਹੈ ਗਾਣਾ ਮੇਰੇ ਵੀਰ ਜੱਗੀ ਟੌੜੇ ਦਾ ਲਿਖਿਆ ਤੀਸਰੀ 'ਚ ਸਾਡਾ ਗਾਣਾ ਰਿਲੀਜ਼ ਹੋਇਆ ਸੀ ਮਿਊਜ਼ਿਕ ਡੈਬੀ ਸਿੰਘ ਬਾਈ ਨੇ ਕੀਤਾ ਸੀ ਸੋ ਉਹ ਗਾਣਾ ਸੁਣਿਆ ਹੋ ਇਸ਼ਕ ਤੇਰੇ ਨੇ ਮੁੰਡਾ ਕਰ ਤਾਂ ਸ਼ੁਦਾਈ ਹੁਣ ਤੇਰੇ ਪਿੱਛੇ ਉਹਨੇ ਛੱਡਤੀ ਪੜ੍ਹਾਈ ਫਿਕਰ ਕੋਈ ਨਾ ਮੁੰਡਾ ਛੱਡ ਕੇ ਪੜਾਈਆਂ ਗੇੜੇ ਤੇਰੇ ਪਿੱਛੇ ਲਾਵੇ ਉਹ ਪਿੰਡ ਦੇ ਆ ਮੁੰਡਿਆਂ ਨੇ ਗੱਲ ਚੱਕ ਲਈ ਉਹ ਮੁੰਡਾ ਚੰਡੀਗੜ੍ਹ ਜਾਵੇ ਵਾਕਸਰ ਗਾਣੇ ਚੰਡੀਗੜ੍ਹ ਤੇ ਬੰਦੇ ਕਿਉਂਕਿ ਚੰਡੀਗੜ੍ਹ ਮੇਨ ਸਿਟੀ ਆ ਉਹਨੂੰ ਜ਼ਿਆਦਾ ਹਾਈਲਾਈਟ ਕੀਤਾ ਜਾਂਦਾ ਕਿਉਂਕਿ ਚੰਡੀਗੜ੍ਹ ਸਾਡੇ ਲਈ ਉਸ ਟਾਈਮ ਤੇ ਸਾਡੇ ਲਈ ਇਹ ਸੀਗਾ ਜਿੱਦਾਂ ਬਾਹਰਲਾ ਮੁਲਕ ਹੁੰਦਾ ਕਿਉਂਕਿ ਅਸੀਂ ਆਪਾਂ ਕਹਿ ਦਈਏ ਪਟਿਆਲੇ ਦੇ ਨਾਲ ਨਾਭਾ ਰਿਆਸਤੀ ਸ਼ਹਿਰ ਹੈ ਰਾਜੇ ਮਹਾਰਾਜੇ ਦੀ ਧਰਤੀ ਆ ਪਰ ਜਦੋਂ ਅਸੀਂ ਆਲੇ ਦੁਆਲੇ ਵਾਲੇ ਪਿੰਡਾਂ ਦਾ ਮਾਹੌਲ ਦੇਖਦੇ ਹਾਂ ਆਪਣੇ ਉਸ ਏਰੀਏ ਦਾ ਮਾਹੌਲ ਦੇਖਦੇ ਹਾਂ ਤਾਂ ਸਾਨੂੰ ਇਹ ਹੁੰਦਾ ਸੀ ਚੰਡੀਗੜ੍ਹ ਯਾਰ ਵੀ ਬਹੁਤ ਵੱਡਾ ਸ਼ਹਿਰ ਹੋਊਗਾ ਬਾਹਰਲੇ ਮੁਲਕ ਵਾਂਗੂ ਹੈ ਵੀ ਹੈ ਕਿਉਂਕਿ ਇੱਥੇ ਸਾਰੇ ਯੂਥ ਇਕੱਠਾ ਹੁੰਦਾ ਕੋਈ ਬਠਿੰਡੇ ਤੋਂ ਆ ਰਿਹਾ ਕੋਈ ਅੰਮ੍ਰਿਤਸਰ ਤੋਂ ਆ ਰਿਹਾ ਕੋਈ ਫਿਰੋਜ਼ਪੁਰ ਤੋਂ ਆ ਰਿਹਾ ਹੈ ਹਰ ਜਗ੍ਹਾ ਤੋਂ ਹਿਮਾਚਲ ਤੋਂ ਕੀ ਹਰ ਜਗ੍ਹਾ ਤੋਂ ਇੱਥੇ ਹਰੇਕ ਬੰਦਾ ਆਉਣਾ ਚਾਹੁੰਦਾ ਕਿਉਂਕਿ ਬਿਊਟੀਫੁਲ ਸਿਟੀ ਹੈ ਮਤਲਬ ਗੇੜੀ ਗੁੜੀ ਵਾਲਾ ਤਾਂ ਮਤਲਬ ਸ਼ੁਰੂ ਤੋਂ ਹੀ ਰਿਹਾ ਨਹੀਂ ਸਾਡੇ ਮਤਲਬ ਇੱਦਾਂ ਕਿਉਂਕਿ ਗੇੜੀਆਂ ਵੀ ਉਦੋਂ ਚੰਗੀਆਂ ਲੱਗਦੀਆਂ ਜੇ ਤੁਸੀਂ ਆਪ ਕੁਛ ਹੋ ਹੈ ਨਾ ਸੋ ਮੈਨੂੰ ਨਹੀਂ ਲੱਗਦਾ ਕਿ ਮੈਂ ਕਦੇ ਮਤਲਬ ਗੇੜੀ ਰੂਟ 'ਤੇ ਕਦੇ ਗੇੜੀ ਲਾਈ ਹੋਊਗੀ ਜਾਂ ਉੱਦਾਂ ਕਦੇ ਮਤਲਬ ਕਿਤੇ ਘੁੰਮੇ ਹੋਵਾਂਗੇ ਅਸੀਂ ਜਿੱਦਾਂ ਅੱਜ ਕੱਲ੍ਹ ਮੰਡੀਰ ਸਾਰੀ ਆਪਣੀ ਕਰਦੀ ਹੈ ਨਾ ਅਤੇ ਮੈਨੂੰ ਐਂ ਹੁੰਦਾ ਹੁੰਦਾ ਵੀ ਨਹੀਂ ਯਾਰ ਵੀ ਕੰਮ ਜ਼ਰੂਰੀ ਹੈ ਇਹ ਵੀ ਚੀਜ਼ਾਂ ਉਦੋਂ ਚੰਗੀਆਂ ਲੱਗਦੀਆਂ ਨੇ ਹੈ ਨਾ ਅਤੇ ਉਦੋਂ ਇਹੋ ਜਿਹੇ ਹੁੰਦੇ ਸੀ ਘਰੋਂ ਬਾਹਰੋਂ ਠੀਕ ਠਾਕ ਜਿਹਾ ਸੀ ਮਾਹੌਲ ਜਿੱਦਾਂ ਕਰਕੇ ਗੇੜੀ ਵੱਜੀ ਨਹੀਂ ਸਾਡੇ ਅਤੇ ਵੱਜੀ ਨਹੀਂ ਸਾਡੇ ਮਨ 'ਚ ਨਹੀਂ ਹੈ ਲਾਸਟ ਟਾਈਮ ਮਾਰੀ ਮਾਰੀ ਹੈ ਗੇੜੀ ਕਿਸੇ ਦੋਸਤ ਮਿੱਤਰ ਨਾਲ ਨਹੀਂ ਮੈਂ ਬਹੁਤ ਘੱਟ ਨਿਕਲ ਕੇ ਰਾਜ਼ੀ ਹੁੰਦਾ ਮੈਨੂੰ ਹੁੰਦਾ ਹੈ ਵੀ ਬਸ ਵੀ ਜਦੋਂ ਸ਼ੋਅਜ਼ 'ਤੇ ਜਾਂਦੇ ਹਾਂ ਅਸੀਂ ਫਿਰ ਉਸ ਤੋਂ ਬਾਅਦ ਜਿਵੇਂ ਮੰਨ ਲਓ ਕਿਤੇ ਜੰਮੂ ਚਲੇ ਗਏ ਜਾਂ ਕਿਤੇ ਇੱਧਰ ਰਾਜਸਥਾਨ ਕਨੀ ਚਲੇ ਗਏ ਤਾਂ ਇਹ ਹੁੰਦਾ ਸਾਨੂੰ ਵੀ ਹਾਂ ਵੀ ਚਲੋ ਸ਼ੋਅ ਕਰਨਾ ਹੈ ਇੱਥੋਂ ਥੋੜ੍ਹਾ ਜਿਹਾ ਹੈਗਾ ਉੱਥੇ ਜਾ ਜਾਂਦੇ ਹਾਂ ਅਤੇ ਇੱਦਾਂ ਹੀ ਹੁੰਦਾ ਮੈਂ ਉੱਦਾਂ ਚੰਡੀਗੜ੍ਹ ਆਏ ਨਹੀਂ ਵੀ ਕੁੜੀ ਉਮਰ ਕਿਹੜੀਆਂ ਕੁੜੀਆਂ ਉਹ ਨਹੀਂ ਮੈਨੂੰ ਆਇਆ ਸ਼ੁਰੂ ਤੋਂ ਓਕੇ ਤੇ ਸਾਥੀ ਕੀ ਤੁਹਾਡੇ ਫਿਊਚਰ ਪਲਾਨਸ ਕੀ ਨੇ ਤੇ ਜਾਂਦੇ ਜਾਂਦੇ ਆਪਣੇ ਫੈਨਸ ਨੂੰ ਆਡੀਅੰਸ ਤੇ ਅੱਜ ਦੇ ਯੂਥ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ ਕੀ ਕਹਿਣਾ ਚਾਹੋਗੇ ਫਿਊਚਰ ਪਲਾਨ ਬਸ ਮੂਵੀ ਸਾਡੀਆਂ ਲਾਈਨਅਪ ਹੋਈਆਂ ਹੋਈਆਂ ਨੇ ਅਤੇ ਉਹ ਹਲੇ ਥੋੜ੍ਹਾ ਜਿਹਾ ਬਸ ਕੋਈ ਹੈ ਸਿਸਟਮ ਜਿਹਾ ਫਸਿਆ ਹੋਇਆ ਕੁਛ ਕੋਵਿਡ ਕਰਕੇ ਵੀ ਸੀ
ਤੇ ਉਹ ਡੇਟਾਂ ਅੱਗੇ ਹੋ ਗਈਆਂ ਸਾਡੀਆਂ ਤੇ ਗਾਣੇ ਵੀ ਬਾਕੀ ਲੱਗੇ ਹੋਏ ਕਰਨ ਅਸੀਂ ਤੇ ਗਾਣੇ ਵੀ ਬੈਕ ਟੂ ਬੈਕ ਜਿਹੜੇ ਕੀਤੇ ਹੋਏ ਆ ਉਹ ਰਿਲੀਜ਼ ਕਰਾਂਗੇ ਹੁਣ ਸੋ ਬਾਕੀ ਯੂਥ ਸਿਆਣਾ ਜੀ ਸਾਰਾ ਕੁਛ ਪਤਾ ਯੂਥ ਨੂੰ ਜੇ ਅਸੀਂ ਕਹਾਂਗੇ ਵੀ ਐਂ ਮੰਨੋ ਨਾ ਤਾਂ ਉਧਰੋਂ ਸਲਾਹਾਂ ਬਹੁਤ ਜ਼ਿਆਦਾ ਹੋਣਗੀਆਂ ਸਾਨੂੰ ਤਾਂ ਤੁਸੀਂ ਦੇਖਿਆ ਸੀ ਮੇਰੇ ਨਾਲ ਸਿੰਗਰ ਸਾਥੀ ਕੇ ਜਿਨ੍ਹਾਂ ਨੇ ਕਿਸਾਨੀ ਮੁੱਦੇ ਬਾਰੇ ਵੀ ਗੱਲਬਾਤ ਕੀਤੀ ਤੇ ਇਹ ਵੀ ਦੱਸਿਆ ਕਿ ਗੇੜੀਆਂ ਕਦੇ ਮਾਰੀਆਂ ਹੈ ਨਹੀਂ ਇਹਨਾਂ ਨੇ ਨਾ ਇਹਨੂੰ ਗੇੜੀਆਂ ਮਾਰਨਾ ਪਸੰਦ ਹੈ ਕਿਉਂਕਿ ਜ਼ਿਆਦਾ ਫੋਕਸ ਇਹਨਾਂ ਦੇ ਕੰਮ ਦੇ ਪ੍ਰਤੀ ਹੈ ਤੁਸੀਂ ਦੇਖ ਸਕਦੇ ਹੋ ਘਰ ਵਿੱਚ ਹਰ ਤਰ੍ਹਾਂ ਦੇ ਸਿੰਗਰ ਦੀ ਫੋਟੋ ਲੱਗੀ ਕਿਉਂਕਿ ਫਿਲਮੀ ਜਿਹਾ ਮਾਹੌਲ ਕ੍ਰੀਏਟ ਕੀਤਾ ਕਿਉਂਕਿ ਸਿੰਗਿੰਗ ਵਿੱਚ ਜਦੋਂ ਤੱਕ ਫਿਲਮੀ ਮਾਹੌਲ ਨਾ ਕ੍ਰੀਏਟ ਕਰੀਏ ਤਾਂ ਉਹ ਫੀਲ ਜਿਹਾ ਆਉਂਦਾ ਨਹੀਂ ਹੈ ਤੇ ਯੂਥ ਬਾਰੇ ਨੇ ਕਿਹਾ ਕਿ ਯੂਥ ਖੁਦ ਹੀ ਸਿਆਣਾ ਨੂੰ ਖੁਦ ਹੀ ਸਮਝਣਾ ਚਾਹੀਦਾ ਹੈ ਤੇ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰ ਸਕੋ ਅੱਜ ਦੇ ਯੂਥ ਬਾਰੇ ਬਣੇ ਰਹੋ ਟੀਵੀ ਐਨਆਰਆਈ ਨਾਲ ਜਿਵੇਂ ਕਿਸੇ ਫੁੱਲ ਨੂੰ ਵਹਿਕਣ ਲਈ ਉਹਦਾ ਖਿੜ ਜਾਣਾ ਜ਼ਰੂਰੀ ਹੁੰਦਾ ਹੈ ਉਵੇਂ ਹੀ ਕੋਈ ਰਿਸ਼ਤਾ ਨਿਭਾਉਣ ਲਈ ਉਹਦਾ ਮਿਲ ਜਾਣਾ ਜ਼ਰੂਰੀ ਹੁੰਦਾ ਹੈ ਸੋ ਰਜਿਸਟਰ ਕਰੋ ਜੀ ਸਾਨੂੰ ਸਾਡੀ ਵੈਬਸਾਈਟ nrimb.com ਤੇ